थाना कड़ा जी बी डिवीजन फैक्ट्री है टावर वाली फैक्ट्री उत्थे कोई शराब पाई हुई है भाजी शराब दी पेटियां काउंटिंग हो रही है अप्रोक्सीमेटली 49 पेटियां है छड के इत्थे आया इत्थे आके देखिया ईडीओ साहब ने शराब फड़ी आदि गिनती करके कांग्रेस फड़े गए यार सीधा सीधा पूछो ना ओद फोटो है कुछ कह डरने वाली गल है कांग्रेस पुलिस वाले मुँह च घूनिया पा लिया डरते पे ने कांग्रेस के झंडे ने चलो आओ जो तुम नहीं यकीन मैं एक एक झंडा कट के दिखा देना जो थाने के बाहर ही खड़ा वा पेटियां पईयां होईयां जी असीं उत्थे जाके मौके ते दो लोकल गवाह लै के जिहड़ा ताला तड़वाया गया उन्हां दी हाजरी विच वीडियोग्राफी करदे होए सारी बरामदगी कीती गई है इलजाम लाए जा रहे हैं कि किया जा रहा है कि कांग्रेसी आगू है कोई वड्डा इहदे विच जानकारी की सामने आई मैं क्या मैं इहनां दा कहिणा तां हरिपुरा गली नंबर एक तो कांग्रेसी लीडर के घरों शराब फड़ी गई 49 पेटियां शराब दी फड़ी गई हैं ये सुनने आ रहा भी उत्थों का कोई काउंसलर है या उन्होंने कोई रिश्तेदार ने मेरा नाम इंद्रजीत सिंह जी ईटीओ एक्साइज तो सानू असिस्टेंट एक्सपेंडिचर ऑब्जर्वर वालों फोन आया सी भी पर्टिकुलर एक लोकेशन से हरिपुरा कलोनी दे विच कई फैक्ट्री है टावर वाली फैक्ट्री उत्थे कोई शराब पई हुई है ठीक है जी साढ़े नाल एफ एस टी टीम तो एस एस टी टीम के इंचार्ज साढ़े नाल गए तुसीं भी आओ भाजी काइंडली सुनाओ ठीक है जी असिस्टेंट नहीं मैनू इस चीज़ का इस बारे नहीं पता जी नहीं इस बारे क्योंकि भाजी शराब दी पेटियां काउंटिंग हो रही है अप्रोक्सीमेटली 49 पेटियां है 49 पेटियां होर उ 49 पेटियां तो अलावा जो एफ एस टी एस एस सी टीम थी उन्होंने कोई इलेक्शन मटीरियल बरामद किया उस संबंधी एफ एस टी एस एस सी टीम के इंचार्ज तुम दस मेरी हाँ जी मैं तुम दस रहा मैं एफ एस टी टीम जी होंगी एक एस एस टी टीम होंगे इलेक्शन कमीशन वालों उन्होंने नाल कार्रवाई करते हुए असी लिकर की बरामदगी की है इलेक्शन संबंधी जो मटीरियल है उस संबंधी तुम्हें जानकारी एफ एस टी एस एस सी टीम के हेड दस चो कमिश्नर मैं कह रहा बीइंग एक्साइज ईटीओ मैं तुम्हें शराब संबंधी जानकारी दे सकता भी फलाना ब्रांड इन पेटियां बरामद हुई जो इलेक्शन संबंधी मटीरियल है साढ़े नाल बीइंग इंडिविजुअल कार्रवाई नहीं की गई हरिपुरा कलोनी गली नंबर एक के टावर वाला कोई हैगी अपनी फैक्ट्री जिंद सूँ इन्नी इनफॉर्मेशन आई सी उत्थे असी चैकिंग की इस संबंधी पुलिस जानकारी दे सकती है जी सानू इनफॉर्मेशन इन्नी आई सी भी पर्टिकुलर आपकी जगह पर पेटियां पईयां हुई हैं जी असी उत्थे जाके मौके ते दो लोकल गवाह लैके जिहड़ा ताला तड़वाया गया उन्हां दी हाजरी विच वीडियोग्राफी करते हुए सारी बरामदगी की गई है जो इलेक्शन संबंधी मटीरियल है उस संबंधी जानकारी तुहानू एफ एस टी एस एस सी टीम दे सकती है जी काइंडली थैंक डॉक्टर राम चावला केंद्रीय विधानसभा तो भारतीय जनता पार्टी का उम्मीदवार है तुसी सारे ने पहला भी देखे अंदर भी बाइक ली है भी अंदरों जी ना हरिपुरा गली नंबर एक तो कांग्रेसी लीडर के घरों शराब फड़ी गई 49 पेटियां शराब दी फड़ी गई हैं ये सुनने आ रहा भी उतों का कोई काउंसलर है या उन्होंने कोई रिश्तेदार ने जिन्हों के घरों शराब फड़ी गई है और पुलिस वह ना अजे तक दसन तैयार नहीं क्योंकि यह डिप्टी सीएम साहब के प्रैशर से है क्योंकि जिनी शराब नशा नुशा मैंने इंज लगता भी अमृतसर से जिन्ना नशा है वो डिप्टी सीएम साहब की रहनुमाई से विकता रहा क्योंकि उन्होंने इलेक्शन अजे 10 दिन पे ने 8 दिन पे ने इलेक्शन तो एक काउंसलर के घरों कहते इन्नी शराब पंजा पंजा पेटियां फड़िया गई
ਬਾਕੀ ਕੌਂਸਲਰਾਂ ਦੇ ਘਰਾਂ ਤੇ ਵੀ ਛਾਪੇ ਮਾਰਨੇ ਚਾਹੀਦੇ, ਸਾਰਿਆਂ ਦੇ ਘਰਾਂ 'ਚ ਸ਼ਰਾਬ ਮਿਲੀ, ਕੋਈ ਫੈਕਟਰੀ ਸੀ ਵਿੱਚ ਝੰਡੇ ਝੁੰਡੇ ਵੀ ਪਏ, ਜਿੱਥੋਂ ਸ਼ਰਾਬ ਫੜੀ ਗਈ ਉੱਥੋਂ 250 ਝੰਡਾ ਕਾਂਗਰਸ ਦਾ ਫੜਿਆ ਗਿਆ ਵਾ, ਉਹ ਅੰਦਰ ਉਹਦੇ 'ਚ ਵੀਡੀਓ ਸਾਰੀ ਹੋਈ ਹੈ, ਮੌਕੇ ਦੀ ਵੀਡੀਓ ਹੋਈ ਹੈ ਸਾਰੀ। ਚੋਣ ਕਮਿਸ਼ਨ ਟੀਮ ਆਈ ਇੱਥੇ? ਚੋਣ ਕਮਿਸ਼ਨ ਦੀ ਟੀਮ ਨੇ ਹੀ ਰੇਡ ਕਰਕੇ ਫੜੀ ਹੈ ਜੋ ਸਾਡੀ ਨੌਲੇਜ 'ਚ ਆਈ ਗੱਲ। ਕਿੰਨੀਆਂ ਪੇਟੀਆਂ ਟੁੱਟ ਪੜੀਆਂ? 49 ਪੇਟੀਆਂ ਕਹਿ ਰਹੇ ਹਾਲੇ ਤੱਕ 49 ਬਰਾਮਦ ਹੋਈ। ਉਸ ਮਾਮਲਾ ਦਰਜ ਕਰਦੀ ਪਈ ਹੈ, ਉਹਨਾਂ ਨੂੰ ਬਾਈ ਨੇਮ ਅਸੀਂ ਪ੍ਰੈਸ਼ਰ ਅਸੀਂ ਤੇ ਬੇਨਤੀ ਕਰ ਸਕਦੇ ਹਾਂ ਕਿ ਵੀ ਬਾਈ ਨੇਮ ਪਰਚਾ ਦਰਜ ਕੀਤਾ ਜਾਵੇ ਜਿਹਦੇ ਨਾਂ ਤੇ ਜਗ੍ਹਾ ਵਾ ਜਿਹਦੇ ਘਰ ਚੋਂ ਫੜੀ ਗਈ ਹੈ, ਔਰ ਸਾਰੀ ਵੀਡੀਓ ਫਿਲਮਿੰਗ ਹੈ ਤੁਹਾਨੂੰ ਚੋਣ ਕਮਿਸ਼ਨ ਕੋਲੋਂ। ਦੇਖੋ ਵੱਡੇ ਜਿੰਨੇ ਸ਼ਰਾਬ ਦੇ ਠੇਕੇਦਾਰ ਜਿੰਨੇ ਸ਼ਰਾਬ ਦੇ ਨਸ਼ੇ ਦੇ ਸੌਦਾਗਰ ਇਹਨਾਂ ਦੇ ਮਗਰ ਵੱਡੇ ਵੱਡੇ ਲੀਡਰਾਂ ਦਾ ਹੀ ਹੱਕ ਹੈ, ਔਰ ਇਸ ਇਲਾਕੇ ਤੋਂ ਜਿਹੜਾ ਕਾਂਗਰਸ ਦੇ ਫੜੇ ਗਏ ਯਾਰ, ਸਿੱਧਾ ਸਿੱਧਾ ਪੁੱਛੋ ਨਾ, ਉਹਦੇ ਤਾਂ ਫੋਟੋ ਹੈਗੀਆਂ ਨੇ, ਉਹ 'ਚ ਕਿਹੜਾ ਡਰਨ ਵਾਲੀ ਗੱਲ ਹੈ? ਕਾਂਗਰਸ ਪੁਲਿਸ ਵਾਲੇ ਦੇ ਮੂੰਹ 'ਚ ਘੂਣੀਆਂ ਪਾ ਲਈਆਂ, ਡਰਦੇ ਪਏ ਨੇ ਕਾਂਗਰਸ ਦੇ ਝੰਡੇ ਨੇ। ਚਲੋ ਆਓ ਜੇ ਤੁਹਾਨੂੰ ਨਹੀਂ ਯਕੀਨ, ਮੈਂ ਇੱਕ ਇੱਕ ਝੰਡਾ ਕੱਢ ਕੇ ਦਿਖਾ ਦਿੰਦਾ ਜੇ ਥਾਣੇ ਦੇ ਬਾਹਰ ਹੀ ਖੜਾ ਹਾਂ। ਮੌਕੇ ਦੀ ਤਸਵੀਰਾਂ ਖਿੱਚੀਆਂ ਹੋਈਆਂ? ਬਿਲਕੁਲ, ਮੌਕੇ ਦੀ ਤੁਸੀਂ ਵੀਡੀਓ ਰਿਕਾਰਡਿੰਗ ਉਹਨਾਂ ਕੋਲੋਂ 200-250 ਝੰਡਾ ਲਏ ਆ, ਉਹਦੀ ਵੀਡੀਓ ਰਿਕਾਰਡਿੰਗ ਜਿਹੜੀ ਹੈ ਬਾਬੂ ਜੀ ਤੁਸੀਂ ਉਹਨਾਂ ਤੋਂ, ਰਿਪੋਰਟਰ ਸਾਹਿਬ ਇਲੈਕਸ਼ਨ ਕਮਿਸ਼ਨ ਤੋਂ ਲਓ, ਜਿਨ੍ਹਾਂ ਦੇ ਅਧਿਕਾਰੀਆਂ ਨੇ ਕਿਹਾ ਵੀ ਅਸੀਂ 2 ਗਵਾਹ ਖੜ ਕੇ ਮੌਕੇ ਦੇ ਤਾਲੇ ਤੋੜ ਕੇ ਸ਼ਰਾਬ ਕੱਢੀ ਹੈ, ਉਹਨਾਂ ਘਰਾਂ ਦੀ ਵੀਡੀਓ ਰਿਕਾਰਡਿੰਗ ਲਓ, ਤੁਹਾਨੂੰ ਪਤਾ ਲੱਗ ਜਾਏਗਾ ਕਿਹਦਾ ਘਰ ਹੈ। ਹਾਥ ਕੰਗਨ ਕੋ ਆਰਸੀ ਕਿਆ ਛੱਡ ਕੇ ਇੱਥੇ ਆਇਆ, ਇੱਥੇ ਆ ਕੇ ਦੇਖਿਆ ETO ਸਾਹਿਬ ਨੇ ਸ਼ਰਾਬ ਫੜੀ ਆ, ਉਹਦੀ ਗਿਣਤੀ ਕਰਕੇ ਇਹਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ, ਮੈਂ ਲਿਆ ਰਹੇ ਹਾਂ। ਅਜੇ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਫੈਕਟਰੀ 'ਚ ਬੰਦ ਕਿਹਦੀ ਆ, ਜਾ ਕੇ ਪੂਰਾ ਪਤਾ ਕਰਕੇ ਗਲੀ ਨੰਬਰ 1 ਇਹਨਾਂ ਨੂੰ ਪਤਾ ਲੱਗਾ ਵੀ ਉਹ ਬੈਂਕ ਵਾਲੀ ਗਲੀ 1 ਨੰਬਰ 'ਚੋਂ ਫੜੀ ਗਈ ਹੈ, ਜਿਹਦੀ ਵੀ ਹੋਊਗੀ ਉਹਦੇ ਖਿਲਾਫ਼ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਕਾਂਗਰਸੀ ਆਗੂ ਆ ਕੋਈ ਵੱਡਾ, ਇਹਦੇ ਵਿੱਚ ਜਾਣਕਾਰੀ ਕੀ ਸਾਹਮਣੇ ਆਈ? ਮੈਂ ਕਿਹਾ ਮੈਂ ਇਹਨਾਂ ਦੇ ਕਹਿਣ 'ਤੇ ਨਹੀਂ, ਮੈਂ ਤਾਂ ETO ਸਾਹਿਬ ਤੋਂ ਜ਼ੋਰ ਲਿਖ ਕੇ ਦੇ ਰਹੇ ਆ ਸਟੇਟਮੈਂਟ, ਉਹ ਤਾਂ ਕਾਰਵਾਈ ਕਰ ਦੇਣੀ। ਕਿੰਨੀਆਂ ਪੇਟੀਆਂ ਫੜੀਆਂ? ਹਾਂਜੀ, ਕਿੰਨੀਆਂ ਪੇਟੀਆਂ? 49 ਪੇਟੀਆਂ ਨੇ। ਜਿਹੜੀ ਵੀ ਪਾਰਟੀ ਦੇ ਹੋਣਗੇ, ਜਿਹਦੀ ਸ਼ਰਾਬ ਹੋਊਗੀ ਉਹਦੇ ਖਿਲਾਫ਼ ਮਾਮਲਾ ਦਰਜ ਕੀਤਾ ਜਾਊਗਾ ਅਕਸਾਈ ਦਾ। FST ਡਿਪਾਰਟਮੈਂਟ ਆ ਜੀ, FST ਆਪਣਾ ਫਲਾਇੰਗ ਸਕੁਆਡ ਟੀਮ ਆ ਜੀ, ਇਲੈਕਸ਼ਨ ਕਮਿਸ਼ਨ ਵੱਲੋਂ ਸਾਨੂੰ ਅੰਮ੍ਰਿਤਸਰ ਸੈਂਟਰਲ ਸੀ ਅਤੇ ਸਾਨੂੰ ਕਾਲ ਆਈ ਅਤੇ ਉੱਥੇ ਜੀ ਅਸੀਂ ਗਏ ਅਤੇ ਸਾਨੂੰ ਉੱਥੇ ਝੰਡੇ ਬਰਾਮਦ ਹੋਏ ਜੀ ਕਿਸੇ ਪਾਰਟੀ ਵਿਸ਼ੇਸ਼ 'ਤੇ ਨਾ। ਕਿੰਨੇ ਝੰਡੇ? ਤਕਰੀਬਨ 4-5 ਮੁੱਠੇ ਸੀ ਜੀ। ਹਾਂਜੀ, ਉੱਤੇ ਜੀ ਹੱਥ ਦਾ ਨਿਸ਼ਾਨ ਵਗਿਆ ਹੋਇਆ ਸੀ, ਅਤੇ ਮਤਲਬ ਹੱਥ ਦਾ ਨਿਸ਼ਾਨ ਤੁਹਾਨੂੰ ਪਤਾ ਹੈ ਇਹ ਜੀ ਇਲਾਕਾ ਹਰੀਪੁਰਾ ਗਲੀ ਨੰਬਰ 1 ਦੇ ਵਿੱਚ ਸੀ। ਹਾਂਜੀ, ਸਾਡੀਆਂ ਜਿਹੜੀਆਂ SST ਟੀਮ ਸੀ ਉਹਨਾਂ ਨੇ ਨਾਲ ਸਾਡੇ ਵੀਡੀਓਗ੍ਰਾਫੀ ਉਹ ਜੀ ਤੁਸੀਂ ਐਕਸਾਈਜ਼ ਮਹਿਕਮੇ ਜੋ ਵੀ ਐਕਸਾਈਜ਼ ਮਹਿਕਮਾ ਕਿਉਂਕਿ ਉਹ ਉਹਨਾਂ ਦਾ ਮਹਿਕਮਾ ਜੀ ਉਹੀ ਦੱਸ ਸਕਦੇ ਨੇ। ਅਸੀਂ ਉਹਦੇ ਵਿੱਚ ਦੇਖੋ ਨਹੀਂ, ਅਸੀਂ ਸਾਡਾ FST ਦਾ ਕੰਮ ਆ ਅਤੇ ਅਸੀਂ ਜੀ ਉਹੀ ਆਪਣਾ ਇਮਾਨਦਾਰੀ ਨਾਲ ਕਰ ਰਹੇ ਜੋ ਐਕਸਾਈਜ਼ ਅਫਸਰ ਨੂੰ ਪੁੱਛ ਸਕਦੇ ਜੀ। ਅਗਲੀ ਕਾਰਵਾਈ ਜੀ ਇਹਨਾਂ ਖਿਲਾਫ਼ ਜੋ ਵੀ ਬਣਦੀ ਹੈਗੀ, ਜੋ ਵੀ ਧਾਰਾਵਾਂ ਦੇ ਖਿਲਾਫ਼ ਜੋ ਵੀ ਇਹਨਾਂ ਦੇ ਖਿਲਾਫ਼ ਜਿਹੜਾ ਵੀ ਪਰਚਾ ਹੋਏਗਾ ਜੀ ਉਹ ਅਸੀਂ ਕਰ ਰਹੇ ਹਾਂ। ਦੁਖੀ ਭੈਣ ਭਰਾਵਾਂ ਦੇ ਘਰਾਂ ਨੂੰ ਵਸਾਉਣ ਵਾਲੇ ਬਾਬਾ ਸੁਲਤਾਨ, ਪਤਾ ਲੁਧਿਆਣਾ 9905-20151। ਗੈਟ ਯੋਰ ਐਕਸ ਲਵ ਬੈਕ ਇਨ ਯੋਰ ਲਾਈਫ। ਤਕਦੀਰ ਕਦੋਂ ਬਦਲੇਗੀ? ਸੱਚਾ ਪਿਆਰ ਮਿਲੇਗਾ ਜਾਂ ਨਹੀਂ? ਮੋਹਣੀ ਵਸ਼ੀਕਰਨ ਕਰਵਾਓ ਮਨਚਾਹਾ ਪ੍ਰੇਮੀ ਪ੍ਰੇਮਿਕਾ ਪਾ। ਪਰੇਸ਼ਾਨੀ ਜਿਵੇਂ ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪਤੀ ਪਤਨੀ 'ਚ ਅਣਬਣ, ਔਲਾਦ ਸੋ, ਵਿਦੇਸ਼ ਯਾਤਰਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਕਰਜ਼ਾ ਮੁਕਤੀ, ਵਿਆਜ ਦੇਰੀ, ਤਲਾਕ ਕੇਸ, ਕੋਰਟ ਕੇਸ, ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ, ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਇਟਸ ਮਾਈ ਪ੍ਰੋਮਿਸ।